ਲੁਧਿਆਣਾ ਸਿਟੀ ਦੇ ਵਿੱਚ ਸਲੀਮ ਟਾਵਰੀ ਏਰੀਆ ਹੈ ਉਹਦੇ ਵਿੱਚ ਨਿਊ ਜਨਕਪੁਰੀ ਦੇ ਵਿੱਚ ਇੱਕ ਘਰ ਦੇ ਵਿਚਕਾਰ 3 ਡੈਡ ਬੋਡੀਜ਼ ਪੜੀ ਹੋਈ ਹੈ ਤੋ ਇਮੀਡੀਏਟਲੀ ਪੁਲਿਸ ਨੇ ਰਿਸਪੋਂਡ ਕਰਕੇ ਸਾਰੇ ਇੱਥੇ ਹੀ ਆਏ ਹੈ ਇਹ ਪਾਇਆ ਗਿਆ ਹੈ ਕਿ ਇੱਥੇ ਘਰ ਬੰਦ ਸੀਗਾ ਅਤੇ ਸਵੇਰ ਦੂਧ ਵਾਲੇ ਆਏ ਸੀਗੇ ਉਹਨੇ ਜਦ ਨੌਕ ਕੀਤਾ ਕਿਸੇ ਨੇ ਖੋਲਾ ਨਹੀਂ ਫਿਰ ਮੁਹੱਲੋ ਵਾਲੇ ਨੇ ਮਿਲ ਕੇ ਜਿਹੜਾ ਮੇਨ ਗੇਟ ਹੈ ਉਹਨੂੰ ਖੋਲਾ ਅਤੇ ਪਾਇਆ ਗਿਆ ਕਿ ਅੰਦਰ 3 ਡੈਡ ਬੋਡੀਜ਼ ਪਈ ਹੈ ਜਿਹੜੇ ਤਿੰਨੋਂ ਬੰਦੇ ਹੈਗੇ ਉਹ ਤਿੰਨੋਂ ਸੀਨੀਅਰ ਸਿਟੀਜ਼ਨ ਹੈ ਤਿੰਨੋਂ ਦੀ ਉਮਰ 60 ਸਾਲ ਦੇ ਉੱਪਰ ਹੈ ਔਰ ਕੋਈ ਹੁਣ ਪ੍ਰਾਈਮਾ ਫੇਸੀ ਜਿਹੜਾ ਮੁੱਢਲੇ ਤੌਰ 'ਤੇ ਕੋਈ ਵੀ ਲੂਟ ਖੋਹ ਦੀ ਨਹੀਂ ਪਤਾ ਚੱਲ ਰਹੀ ਪਰ ਅਸੀਂ ਵੈਰੀਫਾਈ ਕਰ ਰਹੇ ਹਾਂ ਅਤੇ ਸਾਰਾ ਕੁਝ ਇਨਵੈਸਟੀਗੇਟ ਕਰਾਂਗੇ ਔਰ ਜਲਦੀ ਉਹਨੂੰ ਫੜਾਂਗੇ ਹੁਣ ਤੱਕ ਅਗਰ ਸੀਸੀਟੀਵੀ ਦੀ ਗੱਲ ਕਰੀਏ ਤਾਂ ਉਸਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਦੇਖੀਏ ਇਹ ਤਾਂ ਬਹੁਤ ਕਰਾਊਡਡ ਏਰੀਆ ਹੈ ਅਤੇ ਕਾਫੀ ਗਲੀ ਦੇ ਵਿਚਕਾਰ ਹੈਗਾ ਹੈ ਨਾ ਤਾਂ ਵੀ ਆਰ ਵੈਰੀਫਾਈਂਗ ਅਸੀਂ ਸਾਰੀ ਟੀਮ ਸਾਡੀ ਵੀ ਡਿਵਾਈਡ ਹੋ ਚੁੱਕੀ ਹੈ ਜਿਹੜੇ ਵੀ ਸੀਸੀਟੀਵੀ ਕੈਮਰਾਜ਼ ਵਗੈਰਾ ਜਾਂ ਅੰਨ ਕੋਈ ਵੀ ਕਿਸੇ ਨੇ ਕੁਝ ਵੀ ਐਸਾ ਦੇਖਿਆ ਹੋ ਜਿਹੜਾ ਨਾਰਮਲ ਤੋਂ ਬਾਹਰ ਹੋ ਉਹ ਸਾਰਾ ਕੁਝ ਸਾਡੀ ਟੀਮਸ ਅਸੀਂ ਵੈਰੀਫਾਈ ਆਲਰੇਡੀ ਕਰ ਰਹੇ ਹਾਂ ਅਸੀਂ ਮੈਮ ਪਰਿਵਾਰ ਕਿਹਾ ਜਾ ਰਿਹਾ ਕੁਝ ਬਾਹਰ ਵੀ ਹੈਗੇ ਇਹਨਾਂ ਦੇ ਮੈਂਬਰਸ ਚਾਰ ਬੇਟੇ ਬਾਹਰ ਅੱਜ ਮੇਰੇ ਭਾਣੇ ਦੀ ਸ਼ੰਕਾ ਕੋਈ ਜਿਤਾਈ ਜਾਵੇ ਕੋਈ ਪ੍ਰਾਪਰਟੀ ਇਹਨਾਂ ਦੇ ਰਿਲੇਟਿਵ ਹੀ ਦੱਸ ਰਹੇ ਹੈ ਕਿ ਇਹਨਾਂ ਦੇ ਜਿਹੜੇ ਚਾਰ ਬੱਚੇ ਹੈਗੇ ਉਹ ਬਾਹਰ ਹੈ ਉਹ ਵਿਲਾਇਤ ਦੇ ਹੈਗੇ 75 ਸਾਲ ਦੀ ਉਮਰ ਮੇਰੇ ਬਾਕੀ ਜਿਹੜੇ ਬੰਦੀ ਦੀ ਡੈਥ ਵੀ ਹੋਈ ਹੈ ਉਹਨਾਂ ਦੀ ਵੀ 70 ਪਲੱਸ ਉਮਰ ਹੈ ਉਹਨਾਂ ਦੀ ਵੀ ਹੈ ਨਾ ਅਤੇ ਉਹਨਾਂ ਦੀ ਵਾਈਫ ਅਤੇ ਉਹਨਾਂ ਦੀ ਮਾਂ ਦੀ ਡੈਥ ਹੋਈ ਹੈ ਜੀ ਇਹ ਸਾਰਾ ਹੁਣ ਇਹ ਕਹਿਣਾ ਮੁਸ਼ਕਿਲ ਹੈ ਜਿਹੜੀ ਵੀ ਸਾਡੀ ਫੋਰੈਂਸਿਕ ਟੀਮ ਹੈ ਅਤੇ ਬਾਕੀ ਇਨਵੈਸਟੀਗੇਟਿੰਗ ਜੇ ਸਪੈਸ਼ਲ ਯੂਨਿਟ ਹੈ ਉਹ ਸਾਰੇ ਦੇ ਆਰ ਕਮਿੰਗ ਸਮ ਆਫ ਦੇਮ ਆਰ ਆਲਰੇਡੀ ਹੇਅਰ ਅਤੇ ਉਹ ਸਾਰੇ ਜਿੰਨਾ ਵੀ ਬਾਹਰ ਜਾਂ ਅੰਦਰ ਜੋ ਵੀ ਸਾਨੂੰ ਐਵੀਡੈਂਸ ਮਿਲੇਗਾ ਅਸੀਂ ਉਹ ਫਿਰ ਇਨਫੋਰਮ ਕਰਾਂਗੇ ਹਾਂਜੀ ਅਸੀਂ ਉਹ ਸਾਰਾ ਦੇਖ ਰਹੇ ਜਿਵੇਂ ਮੈਨੇ ਤੁਹਾਨੂੰ ਪਹਿਲੇ ਵੀ ਕਿਹਾ ਇਹ ਬਹੁਤ ਕਰਾਊਡਡ ਏਰੀਆ ਹੈ ਅਤੇ ਕਾਫੀ ਬੰਦੇ ਮੌਜੂਦ ਹੈ ਆਸ ਪਾਸ ਤੁਸੀਂ ਵੀ ਦੇਖ ਸਕਦੇ ਹੋ ਅਤੇ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਕਿ ਜਹਾਂ ਕਿਸੇ ਕੇ ਵੀ ਐਸੇ ਕੋਈ ਸੀਸੀਟੀਵੀ ਕੈਮਰਾ ਹੋ ਜਾਂ ਕੁਛ ਹੋ ਉਹ ਸਾਰੀ ਟੀਮੇ ਸਾਰੀ ਡਿਵਾਈਡ ਹੋ ਕੇ ਦੇ ਆਰ ਡੂਇੰਗ ਇਟ ਇਹਦੇ ਵਿੱਚ ਜਿੰਨਾਂ ਦੀ ਡੈਥ ਹੋਈ ਹੈ ਤਿੰਨੋਂ ਸੀਨੀਅਰ ਸਿਟੀਜ਼ਨ ਹੈ ਦੋ ਲੇਡੀਜ਼ ਹੈ ਅਤੇ ਇੱਕ ਉਹ ਹੈ ਮੈਨ ਹੈ ਇਨ ਤਿੰਨੋਂ ਦੀ ਉਮਰ ਅਰਾਊਂਡ 65 ਦੇ ਉੱਪਰ ਹੈ ਜਿਹੜੇ ਕਹਿ ਰਹੇ ਜੇ ਹੁਣੇ ਦੱਸ ਰਹੇ 70 ਦੇ ਉੱਪਰ ਜਿਸ ਆਦਮੀ ਦੀ ਡੈਥ ਹੋਈ ਹੈ ਉਹਦੀ ਵਾਈਫ ਦੀ ਅਰਾਊਂਡ 66 ਦੇ ਅਰਾਊਂਡ ਅਤੇ ਮਾਂ ਹੈ ਉਨਕੀ